I'm
इसका तुम्हें देखो पवित्र वचन जो साढ़े यूनिवर्सिटी में शायद नहीं आए जहाँ असी उसने लायक मान के उस समय दे दी क्योंकि हर बाप अपनी कमाई हुई जायदाद पैसा साजो समान उस बच्चे ने दिता जो सामने दे लायक हो गया उस नहीं कि दूसरा बच्चा प्यारा नहीं होता प्यारा तो होता पर उसमें भरोसा नहीं होता इस वालदारी होती नहीं इस तरह परमात्मा ने भी साडा पता है यही कि अपन प्यार नहीं करते प्यार तो करते पर अपना कीमती समान उस बच्चे को देते हैं जो सांपड़ के लायक हो जाए बाकी जो समान जो हर दुकान तो मिलने वाला वो तो अपने सारे को बहुत है बहुत है इसकी विचार अगर असी करिए तो जो सारे मज है कि नवा साल शुरू होया पर प्यारे बड़े साल अपने मन की जिन्हें की बदले की नवा आया वो भी तो वही है कुछ भी बदलाव नहीं क्योंकि सिर्फ आवाज विच है नवा साल मुबारक हो आवाज विच है सोच विच नहीं सोच विच बदलाव नहीं सगो उस तो भी नीवी होंगी जाती है पता उन्होंने लग जाता जो अपने दीवान विच झाती मार गया असी अक्सर दोस्त के देखना च झाती मार गए अपने नाल दूजे नूं ज़्यादा चंगी तरह जानते लोड़ है खुद नूं जानने की लोड़ है खुद नूं पहचानने की तो सतगुरु बार बार दिन लैके आ रहा कि शायद अज महसूस हो गए कुछ पल ही महसूस हो जाए किस्मत को इस बारे कुछ टाइम से लगता तो समझ नहीं कह दे हालांकि ये ना सोच रहा कि मैं बोल रही हूँ शायद मैं ये विचरों बाद आने हूँ मैं अपने आप में सामने करके बोल रही हूँ कि आवाज़ ऊँची नहीं सोच ऊँची चाहिए कि अपने की परमात्मा की भाषा मौन है शब्द शुरू किया सी बच्चे ने नगर खेड़े भी खेड़ा है सोच के देखो एक इन्ना किला पर चलो जो परमात्मा ने सामने ले आंदा जो हो रहा मतलब कुछ हो नवा सृजन जा अभी करने की कोशिश ना करिए जो नवा शब्द अपने को आया जिसमें अक्सर बचपन तो पसंद आया कोई बधाई देना हो जी भाई नगर खेड़े भी खैर हो गए ईमानदार बन के अपने अंदर वाल देख के थोड़ा जा अपना शीशा साफ करके देखो कि सच में सन हैगा नगर के लिए भी है सच कोई कितना सोना विवाह है नगर के जबकि इस बारे के बीच अपना सारा संसार है हर नगर हर खेड़ा इसकी खैर मतलब खुश हो गई गल बहुत छोटी जी है अगर इसकी समझ आ गई कि सब की खैर हो गई खैर सौखी है पूछो जरा अपने आप मना ला इतों तक कि अपनी भी खैर का साढ़े को समा नहीं कि मैं अपनी भी खैर मना ला क्योंकि खैर मनाने लिए मौन उच्ची सोच सब तो पहला पढ़ना हो जाए इस शब्द को दयाला जाना गाँवे गाँवे अपने आप में पढ़ते जाना पढ़ते जाना शायद ये गाया इस तरह गीत जा शब्द सभी जिंदगी के नाम नजर आवे जहाँ पे किन्ना बखेरा वो नजर आवे अखा बंद करके जरा ऐसे ही पढ़ लो क्योंकि हर शब्द मेरे शब्द को पूरा Thank you.
Thank you.
ਤੁਸੀਂ ਜਿੰਨੀ ਚੱਲ ਕੇ ਆਏ ਫਰਾਂਸ ਜਦਕਿ ਐਸਾ ਕੁਛ ਪ੍ਰੋਗਰਾਮ ਵੀ ਨਹੀਂ ਸੀ ਰੱਖਿਆ ਤਾਂ ਵੀ ਤੁਸੀਂ ਆਏ ਬਸ ਮੈਂ ਇੰਨਾ ਜ਼ਰੂਰ ਯਾਦ ਕਰਾਂਗੀ ਤੁਹਾਨੂੰ ਕਿ ਇੱਕ ਵੈਰ ਇੱਕ ਖੈਰ ਨਮਸਕਾਰ ਲਾ ਲਓ ਜਾਂ ਤੁਹਾਡਾ ਆਉਣਾ ਲਾ ਲਓ ਜੋ ਅਸੀਂ ਹੁਣ ਬੈਠ ਕੇ ਦੇਖ ਰਹੇ ਹਾਂ ਸੁਣ ਰਹੇ ਹਾਂ ਇਹ ਸੱਚ ਨਹੀਂ ਹੈ ਜੋ ਸੱਚ ਹੈ ਜੋ ਸੁਣਦਾ ਹੈ ਉਹ ਦਿਖਾਈ ਨਹੀਂ ਕਿਉਂਕਿ ਸੁਣਨਾ ਔਰ ਸਮਝਣਾ ਵੈਰ ਜਾਂ ਵੈਰ ਦੋਨੋਂ ਇਕੱਠੇ ਨਹੀਂ ਰਹਿ ਸਕਦੇ ਪਤਾ ਨਾ ਛੋਟੇ ਛੋਟੇ ਬੱਚਿਆਂ ਨੂੰ ਪਤਾ ਪਰ ਅਕਸਰ ਅਸੀਂ ਜਿੱਥੇ ਵੀ ਬੈਠ ਕੇ ਗੱਲ ਕਰਾਂਗੇ ਤਾਂ ਵੈਰ ਵੀ ਹੁੰਦਾ ਪਿਛਲੀ ਵਾਰੀ ਸਤਸੰਗ ਹੋਇਆ ਸੀ ਤਾਂ ਇੱਕ ਟੋਪਿਕ ਸੀ ਮੈਂ ਸਿਰਫ ਤੁਸੀਂ ਸਾਰਿਆਂ ਨਾਲ ਜੇ ਕਿਸੇ ਨਾਲ ਰਿਲੇਸ਼ਨ ਹੋਇਆ ਤਾਂ ਉਹ ਤੁਸੀਂ ਖਤਮ ਕਰ ਦਿਓ ਕਿਉਂਕਿ ਆਪਾਂ ਸਤਸੰਗ ਜਾਣੇ ਹਾਂ ਇਹਦੇ ਵਿੱਚੋਂ ਆਪਣੇ ਪਹਿਲੇ ਇੱਕ ਚੀਜ਼ ਆਵੇ ਕਿ ਤੁਸੀਂ ਜੇ ਕਿਸੇ ਨਾਲ ਬਦਲਣਾ ਹੈ ਤਾਂ ਉਸਨੂੰ ਖਤਮ ਕਰ ਦਿਓ ਕਿਉਂਕਿ ਜਦੋਂ ਹੀ ਅਸੀਂ ਖਤਮ ਕਰਾਂਗੇ ਤਾਂ ਅਸੀਂ ਬੜੇ ਸੌਖੇ ਜਿਹੇ ਬਣਾਂਗੇ ਨਹੀਂ ਤਾਂ ਐਵੇਂ ਲੱਗਦੇ ਪਏ ਹਾਂ ਭਾਰ ਜੇ ਨਾਲ ਉਹਨਾਂ ਦੇ ਬਾਰੇ ਬੁਰਾ ਸੋਚੀ ਜਾਂਦੇ ਹਾਂ ਬੁਰਾ ਕਰੀ ਜਾਂਦੇ ਹਾਂ ਚਿਤਰੀ ਜਾਂਦੇ ਹਾਂ ਤਾਂ ਕੁਛ ਦਿਨਾਂ ਬਾਅਦ ਮੈਨੂੰ ਪਤਾ ਲੱਗਿਆ ਕਿ ਇੱਕ ਲੜਕੀ ਨੇ 3 ਸਾਲ ਤੋਂ ਆਪਣੇ ਸਹੁਰਿਆਂ ਨਾਲ ਨਹੀਂ ਸੀ ਬਣਦੀ ਅਤੇ ਉਹ ਕਹਿੰਦਾ ਵੀ ਮੈਂ ਸੋਚਿਆ ਕਿ ਮੈਂ ਚੱਲ ਜਾਵਾਂ ਖੁਸ਼ੀ ਦੀ ਗੱਲ ਹੈ ਚਲੋ ਜਿੱਥੇ ਗੱਲ ਕਰਨ ਦੀ ਸੋਚ ਪਹੁੰਚੀ ਐਕਚੁਅਲ ਉਹ ਗੱਲ ਇਹ ਨਹੀਂ ਹੈ ਇੰਨੀ ਕੁ ਨਹੀਂ ਉਹ ਖਤਮ ਹੁੰਦੀ ਉਹਦਾ ਦੱਸਣ ਵਾਲੇ ਨੂੰ ਬੜੀ ਖੁਸ਼ੀ ਹੋਈ ਕਿ ਮਾਂ ਉਸਨੇ ਬੜਾ ਵਧੀਆ ਸਤਸੰਗ ਸੁਣ ਕੇ ਮਨ ਚਸਰ ਹੋਇਆ ਅਤੇ ਉਹ ਕਹਿੰਦਾ ਵੀ ਮੈਂ 3 ਸਾਲ ਤੋਂ ਆਪਣੇ ਸਹੁਰਿਆਂ ਨਾਲ ਨਹੀਂ ਸੀ ਬੋਲ ਵਰਤਾ ਰੱਖ ਰਿਹਾ ਪਰ ਮੈਂ ਸਤਸੰਗ ਸੁਣਨ ਤੋਂ ਬਾਅਦ ਮੈਂ 3 ਸਾਲ ਬਾਅਦ ਉਹਨਾਂ ਕੋਲ ਗਿਆ ਬਹੁਤ ਖੁਸ਼ ਹੋਈ ਬਹੁਤ ਅੱਛੀ ਗੱਲ ਨਹੀਂ ਮੈਂ ਕਹਿ ਕੇ ਗੱਲ ਵਧੀਆ ਨਹੀਂ ਵਧੀਆ ਪਰ ਇੰਨੀ ਸੌਖੀ ਜਿਹੀ ਗੱਲ ਨਹੀਂ ਹੈ ਉਹ ਆਪਣੇ ਅੰਦਰੋਂ ਕਿਸੇ ਦੇ ਪ੍ਰਤੀ ਭੇਦ ਭਾਵ ਮਿਟਾ ਦੇਣਾ ਇੰਨੀ ਛੋਟੀ ਗੱਲ ਨਹੀਂ ਹੈ ਇਹ ਤਾਂ ਇੱਕ ਸ਼ੁਰੂਆਤ ਸੀ ਹੈ ਮਤਲਬ ਸਤਿਗੁਰ ਜਿੱਥੋਂ ਦੀ ਗੱਲ ਕਰਦੇ ਹੋ ਆਪਣੇ ਅੰਦਰ ਦੀ ਵੀ ਗੱਲ ਕਰਦੇ ਹੋ ਸਾਡੀ ਹਰ ਗੱਲ ਦੇ ਵਿੱਚ ਸਤਿਗੁਰ ਨੇ ਪਹਿਲਾਂ ਹੀ ਕਲੀਅਰ ਕਰਤਾ ਕਿ ਤੂੰ ਜਦੋਂ ਵੀ ਬੋਲੂ ਤੂੰ ਹਉਮੈ ਚ ਹੀ ਬੋਲ ਤੇਰਾ ਇੱਕ ਵੀ ਸ਼ਬਦ ਹਉਮੈ ਤੋਂ ਪਰੇ ਨਹੀਂ ਹੁੰਦਾ ਕਿਉਂਕਿ ਹਉਮੈ ਤੋਂ ਪਰੇ ਤਾਂ ਤੂੰ ਮੌਨ ਹੋਣਾ ਪਏਗਾ ਜੇ ਅਸੀਂ ਬੋਲਦੇ ਹਾਂ ਤਾਂ ਅਸੀਂ ਉਹ ਹਉਮੈ ਚ ਹੀ ਬੋਲਦੇ ਹਾਂ ਸਮਝ ਆ ਰਹੀ ਹੈ ਸਾਰੇ ਕਿ ਹਉਮੈ ਚ ਹੀ ਬੋਲਦੇ ਹਾਂ ਪਰ ਇੰਨਾ ਕਲੀਅਰ ਜਾਂ ਇੰਨਾ ਗਹਿਰਾ ਸਾਡੇ ਅੰਦਰ ਪਰਮਾਤਮਾ ਦਾ ਜਿਵੇਂ ਕਹਾਂ ਕਿ ਪਰਮਾਤਮਾ ਨੂੰ ਕੋਈ ਮਿਲਣ ਆ ਗਿਆ ਐਸਾ ਹੈ ਨਹੀਂ ਤੁਸੀਂ ਬੜੀ ਵਾਰ ਸੋਚ ਕੇ ਦੇਖੋਗੇ ਜਿਵੇਂ ਟੀ ਵੀ 'ਤੇ ਆਪਾਂ ਕੋਈ ਪ੍ਰੋਗਰਾਮ ਦੇਖਦੇ ਹਾਂ ਸਾਨੂੰ ਕੀਰਤਨ ਸੁਣਦੇ ਹਾਂ ਜਾਂ ਕੋਈ ਮੁਸਲਿਮ ਬਰਾਦਰੀ ਉਹਨਾਂ ਦਾ ਸੁਣ ਰਿਹਾ ਜਾਂ ਕੋਈ ਈਸਾਈ ਹੈ ਕੋਈ ਵੀ ਜਦੋਂ ਅਸੀਂ ਸੁਣ ਰਹੇ ਪੜ੍ਹ ਰਹੇ ਹੁੰਦੇ ਹਾਂ ਜਾਂ ਸੁਣ ਰਹੇ ਹੁੰਦੇ ਹਾਂ ਤਾਂ ਉਹਦੇ ਵਿੱਚ ਨੀਚੇ ਇੱਕ ਲਾਈਨ ਚੱਲ ਰਹੀ ਹੁੰਦੀ ਹੈ ਜਦੋਂ ਦਰਬਾਰ ਸਾਹਿਬ ਤੋਂ ਵੀ ਥੱਲੇ ਗਵਾਂਢ ਦੀ ਲਾਈਨ ਆਉਂਦੀ ਹੁੰਦੀ ਉੱਪਰ ਮਾਰੇ ਪ੍ਰਕਾਸ਼ ਜਾਂ ਕੀਰਤਨੀ ਜਾਂ ਕਥਾ ਵਾਚ ਕੇ ਬੈਠੇ ਹੁੰਦੇ ਆ ਤਾਂ ਤੁਸੀਂ ਸੋਚ ਕੇ ਦੇਖੋ ਸਾਡਾ ਧਿਆਨ ਉਹ ਥੱਲੇ ਚੱਲ ਰਹੀ ਲਾਈਨ ਵੱਲ ਹੁੰਦਾ ਉਹਦਾ ਥੱਕਣ ਵੱਲ ਹੁੰਦਾ ਆਪਣੇ ਆਪ ਸਾਨੂੰ ਇਹ ਹਮੇਸ਼ਾ ਮੇਰੇ ਤੋਂ ਜ਼ਿਆਦਾ ਟਾਈਮ ਯਾਦ ਰਹਿ ਜਾਂਦਾ ਕਿ ਅੱਜ ਉੱਥੇ ਕਿਹੜੇ ਕਥਾ ਵਾਚਕ ਸੀ ਜਾਂ ਕਿਹੜੇ ਰਾਗੀ ਸੀ ਜਾਂ ਕਿਹੜੇ ਗਾਉਣ ਵਾਲੇ ਸੀ ਜਾਂ ਕਿਹੜੇ ਕੀਰਤਨੀ ਸੀ ਜੇ ਅਸੀਂ ਕਿਸੇ ਨਾਲ ਇਹ ਡਿਸਕਸ ਕਰਨਾ ਵੀ ਹਾਂ ਫਿਰ ਵੈਸੇ ਰੱਟਾ ਲੱਗਿਆ ਹੋਣਾ ਕਿਸੇ ਸ਼ਬਦ ਨੂੰ ਕਿਸੇ ਗੀਤ ਨੂੰ ਤਾਂ ਅਸੀਂ ਜ਼ਰੂਰ ਸਾਂਝਾ ਕਰਾਂਗੇ ਅਦਰਵਾਈਜ਼ ਸਾਡਾ ਉਸ ਸ਼ਬਦ ਨਾਲ ਜਿਸ ਦਾ ਆਪਾਂ ਪਸਾਰਾ ਉਸ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੁੰਦਾ ਬਸ ਸਾਨੂੰ ਪਤਾ ਹੁੰਦਾ ਗਾਉਣ ਵਾਲਾ ਕੌਣ ਸੀ ਮਤਲਬ ਕਥਾ ਵਾਚਕ ਕੌਣ ਸੀ ਕੀਰਤਨੀਆਂ ਕੌਣ ਸੀ ਕਿਉਂਕਿ ਅਸੀਂ ਉਹਨਾਂ ਨੂੰ ਮਿਲਣਾ ਅਸੀਂ ਉਹਨਾਂ ਨੂੰ ਖਾਣੇ 'ਤੇ ਬੁਲਾਉਣਾ ਅਸੀਂ ਉਹਨਾਂ ਨੂੰ ਆਪਣੇ ਸਹਿਜ ਰੱਖਣਾ ਸਮਝ ਰਹੇ ਮੇਰੀ ਗੱਲ ਲੱਗਦਾ ਕਿ ਇਹ ਠੀਕ ਹੈ ਜਾਂ ਗਲਤ ਹੈ ਹੈ ਨਾ ਸਾਰਿਆਂ ਨੇ ਸੋਚ ਲਈ ਸ਼ਬਦ ਨੂੰ ਕਦੇ ਕਿਸੇ ਨੇ ਕਿਹਾ ਵੀ ਅੱਜ ਜੋ ਕਿਸੇ ਨੇ ਗਾਇਆ ਸੀ ਉਹ ਸ਼ਬਦ ਨੂੰ ਮੈਂ ਮਿਲਣਾ ਉਹ ਸ਼ਬਦ ਨੂੰ ਮੈਂ ਸੁਣਨਾ ਉਹ ਸ਼ਬਦ ਨੂੰ ਮੈਂ ਸਮਝਣਾ ਜਿੱਥੇ ਵੀ ਬੈਠੇ ਮੈਂ ਇਹ ਨਹੀਂ ਗੱਲ ਕਹਿ ਰਹੀ ਕਿ ਮੈਂ ਤੁਹਾਡੇ ਨਾਲ ਉੱਚੀ ਹਾਂ ਸ਼ਾਇਦ ਮੈਨੂੰ ਪਤਾ ਲੱਗੇ ਤੁਹਾਨੂੰ ਨਹੀਂ ਪਤਾ ਲੱਗਿਆ ਨਹੀਂ ਐਸੀ ਗੱਲ ਨਹੀਂ ਹੈ ਆਪਣੇ ਸਾਰਿਆਂ ਦੀ ਗੱਲ ਹੈ ਆਪਣਾ ਧਿਆਨ ਹੁੰਦਾ ਜਾਂ ਕਿਸੇ ਕਥਾਵਾਚਕ ਤੇ ਜਾਂ ਕਿਸੇ ਕੀਰਤਨੀ ਤੇ ਜਾਂ ਕਿਸੇ ਗਾਇਕ ਤੇ ਜਾਂ ਕਿਸੇ ਰਾਗੀ ਤੇ ਕਿਸੇ ਤੇ ਵੀ ਪਰ ਜੋ ਉਸਨੇ ਬੋਲਿਆ ਜਿਵੇਂ ਹੁਣ ਅੱਜ ਕਿੰਨਾ ਤੋਂ ਮੈਂ ਸੁਣ ਚੁੱਕੀ ਬੱਚੇ ਨੇ ਰਾਤ ਟੀ ਵੀ 'ਤੇ ਆਇਆ ਹੋਣਾ ਹਰ ਮਾਈਕ ਦੇ ਉਹਨਾਂ ਵੀ ਸੁਣਿਆ ਲਾਈਨਾਂ ਵੀ ਯਾਦ ਸੀ ਪਰ ਜਿਵੇਂ ਪੁੱਛੀ ਲੱਗਦੀ ਕਿ ਹੁਣ ਅੱਜ ਤੋਂ ਕਰੀਏ ਸ਼ੁਰੂ ਖੈਰ ਮੰਗੀ ਤਾਂ ਪਿਆਰੀ ਕਿਸੇ ਵੱਲ ਨਾ ਦੇ ਤੋਂ ਖੁਦ ਨੂੰ ਦੇਖੋ ਕਿ ਪੋਜੇ ਕੀ ਖੈਰ ਪਹਿਲੀ ਤਾਂ ਆਪਦਾ ਹੀ ਖੈਰ ਤੋਂ ਬੇਖੈਰ ਹੋਏ ਪਏ ਹਾਂ ਇੰਨਾ ਗੰਦ ਹੈ ਇਸ ਦੇ ਵਿੱਚ ਦੂਜੇ ਤੱਕ ਪੁੱਛਾਂਗੇ
سوچ کے دیکھو ایک سیکنڈ میں کیا حال ہے سوچ کے دیکھو پر کبھی خیال آیا کبھی خیال نہیں آیا آؤ گیا کہاں بات کرتے ہیں شاید وہ سن